कंस कृतार्थ कियो उग्रसेन को राज अपै भगत जन दियो उग्रसेन को राज अपै भगत जन दियो कलयुग परमान नानक गुर अंगद अमर कहायो श्री गुरुराज अबचल अटल आद पुरुख फुरमायो वाहिगुरु साहिब जी बसंत हंडोल महला पहला साचा साहो गुरु सुखदाता हर मेले भुख गवाए कर कृपा हर भगत दृढ़ाए अन दिन हर गुण गाए साचा साहो गुरु सुखदाता हर मेले भुख गवाए कर कृपा हर भगत दृढ़ाए अन दिन हर गुण गाए मत भूले रे मन चेत हरी बिन गुर मुकुत नहीं त्रह लोई गुरमुख पाई है नाम हरी रहा बिन भगती नहीं सतगुर पाई है बिन भाग नहीं भगत हरी बिन भाग सतसंग न पाइए कर्म मिले हर नाम हरी घट घट गुप्त उपाय वेखे प्रगट गुरमुख संत जन हर हर कर सुहर रंग पीने हर जल अमृत नाम जिनको दखत मिला वड़ियाई गुरमुख से प्रदान किए पारस पेट पहे से पारस नानक हर गुर संग थिए जिनको तख्त मिला बढ़ियाई गुरमुख से प्रदान किया पारस पेट पहे से पारस नानक हर गुर संग थिए वाहे गुरु जी का खालसा वाहे गुरु जी की फतेह।
इस पावन पवित्र शब्द दी विचार आप जी नूं सरवण करा रहे हन मान योग सत्कार योग पंथ दे महान विद्वान ज्ञानी जगदीप सिंह जी हैड प्रचारक श्रोमणी गुरुद्वारा प्रबंधक कमेटी श्री अमृतसर साहिब आप जी तिना दे कोलों शब्द दी विचार सरवण करो दिल्ली सुकुरदरा प्रबंधक कमेटी वालों साहिब कमाल श्री गुरु गोबिंद सिंह साहब महाराज जी दे लखते जिगर श्री गुरु गोबिंद सिंह साहब जी दे नौनिहाल जिन्हां ने छोटियां उमरां अंदर वड्डे साके कीते तिन्हां दे शहीदी दिहाड़े नूं हर साल दी तरह दिल्ली कमेटी दिल्ली सिख गुरुद्वारा कमेटी वालों मनाया जा रहा है। 23 तरीक नूं वड्डे साहिबजादियां दा शहीदी जोड़ मेल गुरुद्वारा दमदमा साहिब विखे सवेरे 6 बजे तो दोपहर 2 बजे तक ये जोड़ मेल होण जा रहा है। आप जी ने हाजरियां भरन की कृपालता करनी। 28 तरीक नूं अमृत वेले तो शाम तक हजूर दे छोटे लखते जिगर छोटे साहबजादियां दा शहीदी दिहाड़ा गुरद्वारा माता सुंदरी साहिब विखे मनाया जा रहा है। 28 तरीक नूं आप जी ने हाजरियां भरन की कृपालता करनी। जद भी आप गुरद्वारा साहब विखे आउंदे हो किसी भी गुरद्वारा साहब विखे जाते हो तो उत्थे दी साफ सफाई का खास ख्याल रख्या जाए और खाली डूने होर जिहड़ा फालतू समान हुंदा है उसनों डस्टबीन विच ही पाया जाए इधर उधर उसनों छुट के सफाई विच विघन ना पाया जाए। आप जी नूं बेनती है आप जी ने इस बेनती नूं प्रवान करना जी। आओ अगले समय लई पंथ दे प्रसिद्ध विद्वान मान योग सत्कार योग ज्ञानी जगदीप सिंह जी हैड प्रचारक श्रोमणी गुरुद्वारा प्रबंधक कमेटी श्री अमृतसर साहब आप जी नूं कथा विचार नाल गुरु चरण नाल जोड़नगे जी। वाहिगुरु जी का खालसा वाहिगुरु जी की फतेह। वड्डा पुरख प्रगटिया कलयुग अंदर जोत जगाई सिद्ध बोलन सुभ बचन तन नानक तेरी वड्डी कमाई तन नानक तेरी वड्डी कमाई। साहिब श्री गुरु ग्रंथ साहिब महाराज जी की पावन पवित्र हजूरी अंदर धन गुरु हरकृष्ण महाराज जी के पावन स्थान गुरद्वारा बंगला साहब जी विखे देश विदेश दे अंदर जुड़ बैठी समूह गुरु प्यारी साध संगत सनेमर गुरफतेह प्रवान करो जी। वाहिगुरु जी का खालसा वाहिगुरु जी की फतेह। जो पावन शब्द लड़ीवार कथा विच अज विचारिया जाना है ये साहिब श्री गुरु ग्रंथ साहिब महाराज जी दे पावन अंग 1171 ते सुभायमान है। राग है बसंत हंडोल बाणी है पहले पातशाह धन धन श्री गुरु नानक देव महाराज जी दी। तो आओ शब्द दी विचार दे नाल अपना मन जोड़िए रहाओ वालियां पंक्तियां तो आपां विचार आरंभ करांगे। एक बारी सारी संगत प्यार ते सत्कार नाल उचारण करो जी। सतनाम श्री वाहे गुरु साहिब जी।
फिर करो कृपा जी सतनाम श्री वाहे गुरु साहिब जी। मत भूले रे मन चेत हरी, ऐ मेरे मन भुल ना जाई भटक ना जाई। की कर परमात्मा नू चेत, उनू याद कर, उनू चेते कर। गुरु ग्रंथ महाराज ने समझाया, ऐ मनुख तैनू परमात्मा दा नाम भुल जांदा, तैनू खाना याद रह जांदा, पीना याद रह जांदा, हसना सौना सब याद है, पर मालक दा नाम भुल जांदा है। सच्चे पातशाह जी ने समझाया है कि खाना पीना हसना सौना विसर गया है मरना। खसम वसार खुआरी कीनी त्रिग जीवन नहीं रहना। भगत कबीर जी भी समझाते ने कि भजो गोबिंद भूल मत जाहो, मानस जन्म का यही लाहो। आ गल ना भुल जाना कि परमात्मा का सिमरन करना है। भगत कबीर जी ने समझाया कि मनुखा देही इसे वास्ते मिली है, गुर सेवा ते भगत कमाई तब ए मानस देही पाई। जे गुरु की सेवा करते हाँ परमात्मा का सिमरन करते हाँ तां ते समझो ये मनुखा देही मिली है, वरना साढ़े विच ते पशुओं विच कोई फर्क नहीं है। गुर सेवा ते भगत कमाई तब ए मानस देही पाई, इस देही को सिमरै देव सो देही भज हर की सेव। भजो गोबिंद भूल मत जाहो, मानस जन्म का यही लाहो। जेकर कोई लाहा है सिमरन करना। रहाओ वाला बंद समझा रहा, मत भूले रे मन चेत हरी, उस मालक नू सिमर। गुरु तेग बहादुर साहब जी भी समझाते ने, चेतना है तो चेत लै निस दिन मैं प्राणी, छिन छिन औद बिहात है फूटे घट ज्यों पानी। हर गुण काहे न गावे मूर्ख अग्याना, क्यों नहीं गाउंदा झूठे लालच लाग के न मरन पछाना। किड़े झंबेलिया विच पिया है, सिमरन कर लिया कर, जप लिया कर, वाहे गुरु वाहे गुरु वाहे गुरु वाहे गुरु। अज दा रहाओ वाला बंद सानू समझा रहा है, मत भूले रे मन चेत हरी, उस मालक नू सिमर। नाल ही सच्चे पातशाह कृपा करदे ने, बिन गुर मुकत नाही त्रै लोई, गुरमुख पाइए नाम हरी रहाओ। गुरु तो बगैर सारी लुकाई त्रै लोई तिन्ने लोक सारी सृष्टि मुक्त नहीं हो सकती। साध संगत जी, जदों असी मुक्ति का कॉन्सैप्ट पढ़ते हाँ, संसार के लोगों ने मुक्त होने वास्ते बड़े यतन किए। आप जी नूं ओ पावन हुक्मनामा याद होगा जो गुरु ग्रंथ साहब जी बख्शिश करते ने, मुक्त होने वास्ते संसार के लोग किन्ने कर्म करते कि पाठ पढ़ियो अरबेद विचारियो निवल अभ्यंगम साधे, पंच जना स्यो संग ना छुटक्यो अदक अहंग बुद्ध बाधे, प्यारे इन बिद मिलन ना जाई। इस तरीके नाल मुक्ति नहीं हुंदी, नहीं मिलिया जांदा। मैं किए कर्म अनेका हार परयो स्वामी के द्वारे, दीजे बुद्ध बबेका। बबेक बुद्धि गुरु तो मिलती है, वरना संसार दे लोग की करदे सन, मौन भयो
मुनी होके बैठ गए, करपाती रहे हो, हाथ नू ही पत्तर बना लिया, हाथां दे विच ही खाना शुरू कर दिता, मोन भयो करपाती रहो, नगन फिरियो बन माही, तट तीरथ सब धरनी भरम्यो दुबदा छुटके नाही। जिन्हां दा साढ़े 500 साल अगले साल विच आ रहा, धन गुरु नानक देव महाराज जी, मैं उन्हां दे जीवन दे विच्चों तीन इतिहासक स्थानां दा जिक्र करना चाहुंदा कि लोक मुक्त होण वास्ते की कुछ करदे सन ते गुरु नानक साहब जी ने सानू की समझाया। रहाओ वाले बंद दी विचार आप जी नाल कर रहा हाँ। बिन गुर मुक्त नाहीं त्रै लोई, गुरु तो बगैर ये सारा संसार सारी सृष्टि मुक्त नहीं हो सकती। सात संगत, गुरु नानक देव महाराज जी जदों गए ने इलाहाबाद, जिन्हों पहला प्रयाग किया जाता, उस तो बाद इहदा नाम पै गया इलाहाबाद, अल्लाह आबाद, अल्लाह ने आबाद किया। उथे एक बोर्ड सी जिहदा नाम सी अक्षय वट, बोर्ड का नाम सी अक्षय वट। अक्षय का अर्थ हुंदा नाश रहत, वट का अर्थ हुंदा बोर्ड, वो बोर्ड जिहड़ा कदी भी नाश नहीं होवेगा। पंडिता ने ऐसा प्रचार किया कि जिहड़ा प्राणी सब कुछ ब्राह्मण नूं दान करन तो बाद इस बोर्ड तो छाल मार के मर जावे वह मुक्त हो जाएगा। आप जी की जानकारी लई जहांगीर ने इस बोर्ड नूं कटवा दिता सी, जिन्हों वो कहिंदे सन अक्षय वट कदे नाश नहीं होवेगा, जहांगीर बादशाह ने उन्हों कटवा दिता सी। पहली साखी ये मिलती गुरु नानक देव जी ने इत्थे जाके लोगों नूं समझाया कि मुक्त किवें होईदा, की समझाया सी आपां कट्ठी विचार करांगे। पहला तिन्ना घटनावां दा जिक्र करिए। दूसरी थां है बनारस, बनारस दे विच एक शिव जी का आरा पिया। पंडित लोग कहिंदे कि सब कुछ ब्राह्मण नूं दान करन तो बाद अपना तन इस आरे नाल चरा लवो, तुसीं मुक्त हो जाओगे। तीसरा स्थान है जगन्नाथपुरी उड़ीसा, जिहड़ी जगह ते मैं सारे संसार नूं बेनती करनी चाहुंदा हाँ, गुरु नानक देव महाराज ने आरती वाला शब्द उच्चारण किया जो आपां हर रोज सोहिला साहब विच पढ़ते हाँ कि गगन मै थाल रव चंद दीपक बने, तारका मंडल जनक मोती, कैसी आरती होए पाव खंडना तेरी आरती। क्योंकि गुरु नानक साहब जी का अगले साल 550 साल आ रहा है, पंथ की प्रतिनिध संस्था श्रोमणी गुरद्वारा प्रबंधक कमेटी ने उस स्थान ते जनवरी महीने विच 19 ते 20 जनवरी नूं बहुत वड्डा समागम करन जा रही है। जगन्नाथपुरी तो नगर कीर्तन आरंभ होवेगा ते गुरद्वारा दातन साहिब कटक विखे समाप्ति होवेगी। 20 तरीक नूं इह समागम हो रहा है जिहड़ी जगह ते गुरु नानक साहब जी ने भाग लाए। तो साध संगत जी, मैं बेनती यह कर रहा सी कि जगन्नाथपुरी के अंदर एक वहम प्रचलित किया गया, जे मुक्त होना है सब कुछ ब्राह्मण नूं दान कर दिओ ते जिहड़ा रथ चलता है उहदे पहिए थले आके मर जाओ, तुसी मुक्त हो जाओगे। धन गुरु नानक साहब तो सदके जाइए एक बारी, सारी संगत प्यार ते सत्कार नाल कहो जी धन नानक तेरी वड्डी कमाई। गुरु नानक साहब जी ताड़ी कमाई बड़ी वड्डी है, इलाहाबाद पहुँच के, बनारस पहुँच के, पुरी पहुँच के संसार नूं समझाया ना ते रथ दे पहिए थले आके मरन नाल मुक्ति मिलती है, ना आरे नाल तन चराउण नाल मुक्ति मिलती है, ना बोर्ड तो छाल मार के मरन दे नाल मुक्ति मिलती है, सचे पातशाह किवें मिलती है। गुरु नानक साहब जी सानू रोजाना समझाउंदे, जिन्नी नाम ते आया
गए मशक्कत काल नानक ते मुख उजले केती छुट्टी होरना किन्निया नूं छड़ा लैंदे उन्हां दे मुख ते उजल हो गए ओह ते मुक्त हो गए जिन्हां ने नाम जपिया तो साध संगत दी नाम सिमरन नाल मुक्त होईदा है। गुरु ग्रंथ साहिब जी दी बाणी दा उपदेश है कि प्रभ की आग्या आत्म हितावे जीवन मुक्त सौ कहावै। लोकी मरण तो बाद मुक्ति भालदे सन धन गुरु ग्रंथ साहिब जी ने सानू जिउंदिआं जी मुक्त कर दिता। वेखो भगत बेनी जी वर्गे महापुरखां नूं कहना पिया तुसीं कहिंदे मरण तो बाद मुक्ति मिलदी है उह फिर किन्ने वेखी है। गुरु ग्रंथ साहिब महाराज की बाणी में भगत बेनी जी का उपदेश मुए हुए जो मुक्त दियोगे मुक्त ना जाना कोयला। साध संगत बाबा नामदेव जी भी यही बचन करते ने तो सच्चे पातशाह सानू जिउंदिआं जीवकारां तो मुक्त करते ने। उन्हां दी अवस्था है प्रभ की आग्या आत्म हितावे जीवन मुक्त सो कहावे तैसा हरख तैसा उस सोग सदा आनंद तै नहीं वियोग तैसा स्वर्ण तैसी उस माटी तैसा अमृत तैसी बिख खाटी तैसा मान तैसा अभिमान तैसा रंक तैसा राजान जो वरताए साई जुगत नानक ओ पुरख कहिए जीवन मुक्त। अज दा रहाउ वाला बंद जे प्राणियों संसार दे जीवो मुक्त होना चाहते हो गुरु दी शरण विच आ जाओ। बिन गुर मुक्त नाहीं तरै लोई गुरमुख पाइए नाम हरी। गुरु दी शरण विच आके की मिलदा है परमात्मा दा नाम। गुरु सानू की दृढ़ करवाउंदा है वाहिगुरु दा नाम। बड़ा प्यारा बचन है सुखमणी साहब जी दा के पूरे गुर का सुन उपदेश पार ब्रह्म निकट कर पेख सास सास सिमरो गोबिंद। गुरु कहिंदा है स्वास स्वास जपिया कर परमात्मा मन अंतर की उतरे चिंद। हर धन के भर लिहो भंडार नानक गुर पूरे नमस्कार। गुरु सानू दृढ़ करवाउंदा है कि मालक दा नाम जपो इन्ने ही मुक्त करना है। सच्चे पातशाह जी अज दे रहाओ वाले बंद विच ये गल समझा रहे ने कि गुरु दी शरण आउण दे नाल सानू परमात्मा दा नाम प्राप्त हुंदा है। साध संगत जी आओ हुण शब्द दी आरंभ तों विचार दे नाल जुड़दे हां। एक बारी फिर करो कृपा जी सतनाम श्री वाहे गुरु साहिब जी। बसंत हिंडोल महला पहला। पहले पातशाह धन गुरु नानक साहिब जी बसंत हिंडोल विच समझा रहे हैं साचा शाह गुरु सुखदाता हर मेले भुख गवाए। गुरु सच्चा शाहूकार है। परमात्मा दे नाम दा सौदा संसार नूं दिंदा है। गुरु दे कोल आईए साडियां सारियां लोड़ां साडियां सारियां डिमांड्स पूरियां हुंदियां ने। जदों असीं गुरु दा दर छड के जगह जगह ते भटकदे हां उत्थे फिर भाई गुरदास जी नूं कहना पिया। उह कहिंदे ने दाता उह ना मंगीए फिर मंगण जाइए। होशा शाह ना की जाई फिर पछोताइए। जदों पछताउणा ही पैणा है इहो जे शाहूकार कोल जाणा क्यों। आओ सच्चे शाहूकार कोल आईए। कुदरती मैनूं गल याद आ गई जेकर गुरु शाहूकार है गुरु शाह है ते गुरु ने अपने सिख भी शाहूकार बना दिते शाह बना दिते।
ਗੁਰੂ ਰਾਮਦਾਸ ਜੀ ਨੇ ਇੰਨਾ ਹੀ ਬਚਨ ਕਿਹਾ ਸੀ, ਸੋਮੇ ਸ਼ਾਹ ਬੇਪਰਵਾਹ, ਬੇਪਰਵਾਹੀਆਂ ਵਰਤਾ ਦਿੱਤੀਆਂ ਸੋਮੇ ਸ਼ਾਹ ਨੂੰ ਕੇਵਲ ਇੰਨਾ ਬਚਨ ਕਹਿਣ ਨਾਲ। ਆ ਦਿੱਲੀ ਦੀ ਧਰਤੀ ਯਾਦ ਕਰਾਉਂਦੀ ਹੈ ਉਹਨਾਂ ਦੋ ਮਹਾਨ ਗੁਰਸਿੱਖਾਂ ਦੀ। ਪਹਿਲਾ ਗੁਰਸਿੱਖ ਹੈ ਮੱਖਣ ਸ਼ਾਹ, ਭਾਈ ਮੱਖਣ ਸ਼ਾਹ, ਜਿਸ ਦਾ ਬੇੜਾ ਬਰੇਤਾ ਵਿੱਚ ਡੁੱਬ ਰਿਹਾ ਸੀ। ਉਹਨੇ ਗੁਰੂ ਘਰ ਦਾ ਧਿਆਨ ਧਰਿਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਹਦਾ ਡੁੱਬਦਾ ਹੋਇਆ ਬੇੜਾ ਪਾਰ ਲਾਇਆ। ਦਸਵੰਧ ਦੀ ਮਾਇਆ ਲੈ ਕੇ ਜਦੋਂ ਦਿੱਲੀ ਪਹੁੰਚਾ ਤੇ ਪਤਾ ਲੱਗਿਆ ਕਿ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਨੇ ਬਚਨ ਕੀਤਾ ਹੈ ਗੁਰੂ ਬਾਬਾ ਬਕਾਲੇ, ਜਿਹੜਾ ਗੁਰੂ ਹੈ ਉਹ ਬਾਬੇ ਬਕਾਲੇ ਦੀ ਧਰਤੀ ਤੇ ਨਿਵਾਸ ਰੱਖਦਾ ਹੈ, ਸਾਡੇ ਰਿਸ਼ਤੇਦਾਰੀ ਵਿੱਚ ਬਾਬਾ ਲੱਗਦਾ ਹੈ। ਚਲਾ ਗਿਆ ਮੱਖਣ ਸ਼ਾਹ ਦਸਵੰਧ ਦੀ ਮਾਇਆ ਲੈ ਕੇ, ਜਾਂਦਿਆਂ ਨੂੰ 22 ਮੱਝੀਆਂ ਲੱਗੀਆਂ, ਮੋਹਰਾਂ ਰੱਖ ਕੇ ਮੱਥਾ ਟੇਕਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਹਮਣੇ ਮੋਹਰਾਂ ਰੱਖੀਆਂ, ਮਾਲਕ ਨੇ ਯਾਦ ਕਰਾਇਆ ਕਿ ਦਸਵੰਧ ਦੀ ਮਾਇਆ ਇੰਨੀ ਤੇ ਨਹੀਂ ਬਣਦੀ। ਕੋਠੇ ਤੇ ਚੜ ਕੇ ਹੋਕਾ ਦਿੱਤਾ, ਗੁਰ ਲਾਦੋ ਰੇ, ਗੁਰ ਲਾਦੋ ਰੇ। ਪਹਿਲਾ ਸ਼ਾਹ ਮੱਖਣ ਸ਼ਾਹ, ਦੂਸਰਾ ਸ਼ਾਹ ਲੱਖੀ ਸ਼ਾਹ ਵਣਜਾਰਾ, ਜਿਸਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਕੀਤਾ ਆਪਣੇ ਗ੍ਰਹਿ ਦੇ ਵਿੱਚ, ਆਪਣੇ ਘਰ ਦੇ ਅੰਦਰ। ਬੜਾ ਸੁੰਦਰ ਖਿਆਲ ਦਿੱਤਾ ਕਿਸੇ ਕਵੀ ਨੇ, ਉਹ ਕਹਿੰਦਾ ਹੈ ਇੱਕ ਸ਼ਾਹਾਂ ਦੇ ਸ਼ਾਹ ਨੂੰ ਬਕਾਲੇ ਦੇ ਵਿੱਚ ਇੰਜ ਪ੍ਰਗਟਾਇਆ, ਗੁਰ ਲਾਦੋ ਰੇ ਕੋਠੇ ਚਾੜੋ ਸਰੌਲਾ ਪਾਇਆ। ਧਿਆਨ ਨਾਲ ਬਚਨ ਸੁਣਿਓ, ਇੱਕ ਸ਼ਾਹਾਂ ਦੇ ਸ਼ਾਹ ਨੂੰ ਬਕਾਲੇ ਦੇ ਵਿੱਚ ਇੰਜ ਪ੍ਰਗਟਾਇਆ, ਗੁਰ ਲਾਦੋ ਰੇ ਕੋਠੇ ਚਾੜੋ ਸਰੌਲਾ ਪਾਇਆ। ਇੱਕ ਸ਼ਾਹਾਂ ਦੇ ਸ਼ਾਹ ਨੂੰ ਦਿੱਲੀ ਦੇ ਵਿੱਚ ਇੰਜ ਲੁਕਾਇਆ, ਆਪਣ ਹੱਥੀ ਆਪਣ ਸਾਹਮਣੇ ਆਪਣੇ ਘਰ ਨੂੰ ਲਾਂਬੂ ਲਾਇਆ। ਇੱਕ ਸ਼ਾਹ ਨੇ ਸਤਿਗੁਰ ਨੂੰ ਪ੍ਰਗਟਾਇਆ, ਇੱਕ ਸ਼ਾਹ ਨੇ ਸਤਿਗੁਰ ਨੂੰ ਲੁਕਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ, ਉਸ ਵੀ ਆਪਣਾ ਫਰਜ਼ ਨਿਭਾਇਆ, ਦੋਨੋਂ ਸ਼ਾਹ ਨੇ। ਤੇ ਸਾਧ ਸੰਗਤ, ਅੱਜ ਬਚਨ ਆਇਆ ਕੁਦਰਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ, ਜੇਕਰ ਸ਼ਾਹੂਕਾਰ ਬਣਾਉਣਾ ਹੈ ਆਓ ਸ਼ਾਹੂਕਾਰ ਬਣਾਈਏ, ਸ਼ਾਹ ਬਣਾਈਏ। ਸਾਚਾ ਸ਼ਾਹ ਗੁਰੂ ਸੁਖਦਾਤਾ, ਗੁਰੂ ਹੈ ਸੱਚਾ ਸ਼ਾਹੂਕਾਰ, ਸੱਚਾ ਸ਼ਾਹ ਜਿਹੜਾ ਸੁੱਖ ਹੀ ਸੁੱਖ ਦਿੰਦਾ ਹੈ। ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾਂ ਕੀ ਸ਼ਰਨੀ ਪਾਈਏ, ਹਰ ਮੇਲੇ ਭੁੱਖ ਗਵਾਏ। ਗੁਰੂ ਕੀ ਕਰਦਾ ਹੈ, ਸਾਡਾ ਮਿਲਾਪ ਹਰੀ ਦੇ ਨਾਲ ਕਰਾ ਦਿੰਦਾ। ਕਿਹਦੇ ਨਾਲ ਜੀ? ਹਰੀ ਨਾਲ, ਵਾਹਿਗੁਰੂ ਨਾਲ। ਗੁਰੂ ਬਾਰੇ ਆਪਾਂ ਪੜ੍ਹਦੇ ਹਾਂ, ਜੈਸਾ ਸਤਿਗੁਰੂ ਸੁਣੀ ਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲਾ ਪ੍ਰਭੂ ਹਰ ਦਰਗਾਹ ਕਾ ਵਸੀਠ, ਸਾਨੂੰ ਵਾਹਿਗੁਰੂ ਦੇ ਨਾਲ ਮਿਲਾ ਦਿੰਦਾ। ਸਾਚਾ ਸ਼ਾਹ ਗੁਰੂ ਸੁਖਦਾਤਾ ਹਰ ਮੇਲੇ ਭੁੱਖ ਗਵਾਏ, ਸਾਡੀਆਂ ਸਾਰੀਆਂ ਭੁੱਖਾਂ ਨੂੰ ਖਤਮ ਕਰ ਦਿੰਦਾ। ਜਿੰਨੀ ਤ੍ਰਿਸ਼ਨਾ ਹੈ ਸਾਰੀ ਹੀ ਗੁਰੂ ਮੁਕਾ ਦਿੰਦਾ। ਸਾਧ ਸੰਗਤ, ਗੁਰੂ ਸਾਨੂੰ ਉਪਦੇਸ਼ ਕੀ ਦਿੰਦੇ ਨੇ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੀ ਸਮਝਾਉਂਦੇ ਨੇ ਕਿ ਮਾਇਆ ਦੇ ਨਾਲ ਕੋਈ ਪ੍ਰਾਣੀ ਨਹੀਂ ਜੇ ਲੱਜੇ ਅਰਜਿਆ। ਜਦੋਂ ਆਪਾਂ ਸੁਖਮਣੀ ਸਾਹਿਬ ਦਾ ਬਚਨ ਪੜ੍ਹਦੇ ਹਾਂ ਕਿ ਸਹਿਸ ਖਟੇ ਲੱਖ ਕੋ ਉਠ ਧਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੈ, ਅਨਕ ਭੋਗ ਵਿਖਿਆ ਕੇ ਕਰੇ ਨਹਿ ਤ੍ਰਿਪਤਾਵੈ, ਖਪ ਖਪ ਮਰੇ। ਤੇ ਗੁਰੂ ਨੇ ਕੀ ਸਮਝਾਇਆ? ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੰਤੋਖ ਤੋਂ ਬਗੈਰ ਨਹੀਂ ਰੱਜਿਆ ਜਾ ਸਕਦਾ।
ਜੇ ਰਜਨਾ ਹੈ ਤ੍ਰਿਪਤ ਹੋਣਾ ਹੈ ਫਿਰ ਨਾਮ ਨੂੰ ਜ਼ਿੰਦਗੀ ਦਾ ਆਧਾਰ ਬਣਾਈਏ ਨਾਮ ਕੀ ਕਰੇਗਾ ਸਾਡੀਆਂ ਭੁੱਖਾਂ ਮਿਟਾ ਦੇਵੇਗਾ ਸਾਚ ਨਾਮ ਆਧਾਰ ਮੇਰਾ ਜਿਨ ਭੁੱਖਾਂ ਸਭ ਗਵਾਈਆਂ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰਵਿੱਟੋਂ ਜਿਸ ਦੀਆਂ ਇਹ ਵਡਿਆਈਆਂ ਗੁਰੂ ਤੋਂ ਸਦਕੇ ਜਿਨਨੇ ਸੱਚੇ ਨਾਮ ਦੀ ਇਹ ਸਿੱਖਿਆ ਦਿੱਤੀ ਗੁਰੂ ਤੇ ਸਾਨੂੰ ਜਪਜੀ ਸਾਹਿਬ ਵਿੱਚ ਹੀ ਇਹ ਦ੍ਰਿੜ ਕਰਵਾ ਦਿੰਦਾ ਹੈ ਕਿ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ ਮੈਂ ਸਾਰੇ ਸੰਸਾਰ ਦੇ ਪਦਾਰਥ ਵੀ ਸਾਂਭ ਲਵਾਂ ਤਾਂ ਵੀ ਮਨ ਦੀ ਭੁੱਖ ਨਹੀਂ ਮਿਟਦੀ ਇਸ ਕਰਕੇ ਆਓ ਨਾਮ ਦਾ ਪੱਲਾ ਪਕੜੋ ਨਾਮ ਸਾਡੇ ਮਨ ਵਿੱਚੋਂ ਇਹ ਤ੍ਰਿਸ਼ਨਾ ਦੀ ਭੁੱਖ ਮਿਟਾ ਦੇਵੇਗਾ ਕਰ ਕਿਰਪਾ ਹਰ ਭਗਤ ਦਿਰੜਾਏ ਅੰਦਨ ਹਰ ਗੁਣ ਗਾਏ ਗੁਰੂ ਕੀ ਕਰਦਾ ਹੈ ਕਿਰਪਾ ਕਰਕੇ ਸਿੱਖ ਨੂੰ ਹਰੀ ਦੀ ਭਗਤੀ ਦ੍ਰਿੜ ਕਰਵਾਉਂਦਾ ਸਿਮਰਨ ਬੰਦਗੀ ਆ ਗੁਰੂ ਘਰ ਦੇ ਕੀਰਤਨੀਏ ਆਪ ਜੀ ਨੂੰ ਹੁਣੇ ਹੀ ਗੁਰਬਾਣੀ ਦਾ ਉਪਦੇਸ਼ ਦ੍ਰਿੜ ਕਰਵਾ ਰਹੇ ਸਨ ਕਿ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ ਸੇਵਕ ਕੌ ਗੁਰ ਸਦਾ ਦਿਆਲ ਸਿੱਖ ਕੀ ਗੁਰ ਦੁਰਮਤ ਮਲ ਹਿਰੈ ਗੁਰ ਬਚਨੀ ਹਰ ਨਾਮ ਉਚਰੈ ਸਤਿਗੁਰੂ ਸਿੱਖ ਕੇ ਬੰਧਨ ਕਾਟੇ ਗੁਰ ਕਾ ਸਿੱਖ ਬੇਕਾਰ ਤੇ ਹਾਟੇ ਸਤਿਗੁਰ ਸਿੱਖ ਕੋ ਨਾਮ ਧਨ ਦੇ ਗੁਰ ਕਾ ਸਿੱਖ ਵਡਭਾਗੀ ਹੈ ਸਤਿਗੁਰੂ ਚਾਹੁੰਦਾ ਹੈ ਮੇਰਾ ਸਿੱਖ ਨਾਮ ਜਪੇ ਨਾਮ ਧਨ ਦਿੰਦਾ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਸਭਾਏ ਮਾਣ ਹੋਣ ਲੱਗੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਤੁਹਾਡੀ ਕੋਈ ਮੰਗ ਹੋਵੇ ਕੋਈ ਡਿਮਾਂਡ ਹੋਵੇ ਦੱਸੋ ਗੁਰੂ ਰਾਮਦਾਸ ਜੀ ਕੇਵਲ ਇੰਨੇ ਬਚਨ ਕਰਦੇ ਕਹਿੰਦੇ ਜੇ ਮਾਲਕ ਜੀ ਤਰੁੱਠੇ ਹੋਣਾ ਫਿਰ ਇੱਕ ਕਿਰਪਾ ਕਰੋ ਉਹ ਬਚਨ ਆਪਾਂ ਰੋਜ਼ ਪੜ੍ਹਦੇ ਹਾਂ ਜੀ ਹਰ ਕੇ ਜਨ ਸਤਿਗੁਰ ਸਤਿਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਿਗੁਰ ਸਰਣਾਈ ਕਰ ਦਇਆ ਨਾਮ ਪ੍ਰਗਾਸ ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਮੇਰਾ ਪ੍ਰਾਣ ਸਖਾਈ ਹਰ ਕੀਰਤ ਹਮਰੀ ਰਹਿਰਾਸ ਨਾਮ ਮੇਰੀ ਝੋਲੀ ਵਿੱਚ ਪਾ ਦਿਓ ਤੇ ਅੱਜ ਵੀ ਬਚਨ ਆਇਆ ਗੁਰੂ ਹਰ ਥਾਂ ਤੇ ਹਰ ਸ਼ਬਦ ਵਿੱਚ ਸਾਨੂੰ ਕਹਿੰਦਾ ਹੈ ਸਿਮਰਨ ਕਰੋ ਬੰਦਗੀ ਕਰੋ ਕਰ ਕਿਰਪਾ ਹਰ ਭਗਤ ਦਿਰੜਾਏ ਅਣ ਦਿਨ ਹਰ ਗੁਣ ਗਾਏ ਅਣ ਦਿਨ ਹਰ ਰੋਜ਼ ਹਰੀ ਦੇ ਗੁਣ ਗਾਉਣੇ ਮਾਲਕ ਦਾ ਸਿਮਰਨ ਕਰਨਾ ਇਹ ਗੁਰੂ ਦ੍ਰਿੜ ਕਰਵਾਉਂਦਾ ਹੈ ਮਤ ਭੁੱਲੇ ਰੇ ਮਨ ਚੇਤ ਹਰੀ ਐ ਮੇਰੇ ਮਨ ਭੁੱਲਿਆ ਨਾਰੈ ਭਟਕਣਾ ਮਾਲਕ ਦਾ ਸਿਮਰਨ ਕਰਿਆ ਕਰ ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ ਗੁਰਮੁਖ ਪਾਈਏ ਨਾਮ ਹਰੀ ਗੁਰੂ ਤੋਂ ਬਗੈਰ ਸਾਰਾ ਸੰਸਾਰ ਮੁਕਤ ਨਹੀਂ ਹੋ ਸਕਦਾ ਤੇ ਗੁਰੂ ਹੀ ਸਾਨੂੰ ਪਰਮਾਤਮਾ ਦਾ ਨਾਮ ਦਿੰਦਾ ਹੈ ਰਹਾਉ ਬਿਨ ਭਗਤੀ ਨਹੀਂ ਸਤਿਗੁਰ ਪਾਈਐ ਬਿਨ ਭਾਗਾ ਨਹੀਂ ਭਗਤ ਹਰੀ ਬਿਨ ਭਗਤੀ ਜੇ ਅੰਦਰ ਲਗਨ ਹੀ ਨਹੀਂ ਜੇ ਅੰਦਰ ਭਾਵਨਾ ਹੀ ਨਹੀਂ ਜੇ ਅੰਦਰ ਸ਼ਰਧਾ ਹੀ ਨਹੀਂ ਫਿਰ ਸਤਿਗੁਰ ਦੀ ਪ੍ਰਾਪਤੀ ਵੀ ਨਹੀਂ ਹੋ ਸਕਦੀ ਜਿਨ੍ਹਾਂ ਦੇ ਅੰਦਰ ਭਾਵਨਾ ਹੈ ਲਗਨ ਹੈ ਉਹਨਾਂ ਨੂੰ ਹੀ ਗੁਰੂ ਮਿਲਦਾ ਬੜਾ ਪਿਆਰਾ ਬਚਨ ਕੀਤਾ ਭਾਈ ਗੁਰਦਾਸ ਜੀ ਨੇ ਕਹਿੰਦੇ ਗੁਰੂ ਦੇ ਸਿੱਖ ਤੂੰ ਇੱਕ ਕਦਮ ਗੁਰੂ ਵੱਲ ਪੁੱਟ ਗੁਰੂ ਤੇਰੇ ਵੱਲ ਹਜ਼ਾਰਾਂ ਕਦਮ ਪੁੱਟੇਗਾ ਆਪ ਜੀ ਨੂੰ ਉਹ ਬਚਨ ਆਉਂਦਾ ਹੈ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ
ਆਗੇ ਹੋਏ ਲੇਤ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ, ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਲਗਨ ਤੋਂ ਬਗੈਰ ਸਤਿਗੁਰ ਦੀ ਪ੍ਰਾਪਤੀ ਵੀ ਨਹੀਂ ਹੁੰਦੀ। ਬਿਨ ਭਾਗਾਂ ਨਹੀਂ ਭਗਤ ਹਰੀ, ਭਾਗ ਪੂਰਵਲੇ ਕਰਮ ਜੇਕਰ ਹੋਣ, ਸੰਸਕਾਰ ਹੋਣ, ਤਾਂ ਹੀ ਪਰਮਾਤਮਾ ਦਾ ਸਿਮਰਨ ਹੋ ਸਕਦਾ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸੁਚੇਤ ਕੀਤਾ, ਅਵੇਅਰ ਕੀਤਾ ਕਿ ਸੰਸਾਰ ਦੇ ਲੋਕੋ ਮਤਾ ਸਮਝੋ ਕਿ ਇਹ ਪੁੰਨੀ ਹੈ, ਇਹ ਪਾਪੀ ਹੈ, ਇਹ ਗੱਲ ਕਹਿਣ ਮਾਤਰ ਨਹੀਂ ਹੈ। ਜੋ ਅਸੀਂ ਪਿਛਲੇ ਕਰਮਾਂ ਪਿਛਲੇ ਜਨਮਾਂ ਵਿੱਚ ਕਰਕੇ ਆਏ ਹਾਂ ਉਹ ਭੋਗਣਾ ਪੈਂਦਾ ਹੈ। ਆਪ ਜੀ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ ਕਿ ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਤੋ ਜੇਕਰ ਪਿਛਲੇ ਕਰਮ ਹੋਣ, ਪੂਰਵ ਕਰਮ ਅੰਕੁਰ ਜਬ ਭੇਟੈ, ਪੂਰਵ ਕਰਮ ਅੰਕੁਰ ਜਬ ਪ੍ਰਗਟੈ, ਭੇਟਿਓ ਪੁਰਖ ਰਸਕ ਬੈਰਾਗੀ, ਤਾਂ ਹੀ ਪਰਮਾਤਮਾ ਦਾ ਸਿਮਰਨ ਕੀਤਾ ਜਾ ਸਕਦਾ ਹੈ। ਬਿਨ ਭਾਗਾਂ ਸਤ ਸੰਗ ਨਾ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਬਿਨਾਂ ਭਾਗਾਂ ਤੋਂ ਸਤ ਸੰਗਤ ਦੀ ਪ੍ਰਾਪਤੀ ਵੀ ਨਹੀਂ ਹੁੰਦੀ ਜੀ। ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ। ਕਰਮ ਮਿਲੇ ਹਰ ਨਾਮ ਹਰੀ, ਹਰੀ ਦਾ ਨਾਮ ਇਹ ਮਨੁੱਖ ਇਹ ਤੇ ਦਾਅਵਾ ਨਹੀਂ ਕਰ ਸਕਦਾ ਕਿ ਮੈਨੂੰ ਮਿਲ ਹੀ ਜਾਣਾ ਹੈ। ਕਰਮ, ਕਰਮ ਦਾ ਅਰਥ ਹੈ ਬਖਸ਼ਿਸ਼, ਕਿਰਪਾ। ਜਿਹਦੇ ਤੇ ਕਿਰਪਾ ਕਰਦਾ ਹੈ ਉਹਨੂੰ ਆਪਣਾ ਨਾਮ ਬਖਸ਼ ਦਿੰਦਾ ਹੈ। ਆਪਾਂ ਇਹ ਬਚਨ ਕਰੀਬਨ ਹਰ ਗੁਰਸਿੱਖ ਨੂੰ ਯਾਦ ਹੈ ਕਿ ਰੱਖੇ ਰੱਖਣ ਹਾਰ ਆਪ ਉਭਾਰਿਆਂ, ਗੁਰ ਕੀ ਪੈਰੀ ਪੈ ਕਾਜ ਸਵਾਰਿਆਂ, ਹੋਵਾ ਆਪ ਦਿਆਲ ਮਨੋ ਨਾ ਵਿਸਾਰਿਆਂ। ਜਿਨ੍ਹਾਂ ਤੇ ਆਪ ਦਿਆਲ ਹੋ ਜਾਂਦਾ, ਕਿਰਪਾ ਕਰਦਾ, ਉਹਨੂੰ ਆਪਣੇ ਮਨੋ ਨਹੀਂ ਭੁਲਾਉਂਦਾ। ਸਾਧ ਸੰਗਤ ਜੀ, ਫਿਰ ਆਪਾਂ ਕੀ ਕਰ ਸਕਦੇ ਹਾਂ? ਆਪਾਂ ਅਰਦਾਸ ਤੇ ਕਰ ਸਕਦੇ ਹਾਂ ਨਾ ਕਿ ਸਾਡੇ ਤੇ ਕਿਰਪਾ ਕਰੋ। ਇਹ ਤੇ ਆਪਾਂ ਗੁਰੂ ਚਰਨਾਂ ਵਿੱਚ ਬੇਨਤੀ ਕਰ ਹੀ ਸਕਦੇ ਹਾਂ ਕਿ ਕਿਰਪਾ ਕਰੋ, ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ, ਕੋਈ ਮਾਟੀ ਕਾ ਕਿਆ ਮਾਨਸ ਕੀ ਗਤੇ ਹੀ। ਤੋ ਸਤਿਗੁਰੂ ਜੀ ਅੱਜ ਦੇ ਬਚਨ ਵਿੱਚ ਸਮਝਾ ਰਹੇ ਨੇ, ਬਿਨ ਭਾਗਾਂ ਸਤ ਸੰਗ ਨਾ ਪਾਈਐ, ਕਰਮ ਮਿਲੇ ਹਰ ਨਾਮ ਹਰੀ, ਘਟ ਘਟ ਗੁਪਤ ਉਪਾਏ ਵੇਖੈ, ਪ੍ਰਗਟ ਗੁਰਮੁਖ ਸੰਤ ਜਣਾ। ਸ਼ਬਦ ਦੇ ਤੀਸਰੇ ਬੰਦ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ, ਉਹ ਪਰਮਾਤਮਾ ਸਾਰੇ ਸੰਸਾਰ ਨੂੰ ਪੈਦਾ ਕਰ ਰਿਹਾ, ਉਪਾਏ ਪੈਦਾ ਕਰ ਰਿਹਾ, ਵੇਖੇ ਸੰਭਾਲ ਰਿਹਾ। ਜੋ ਬਚਨ ਆਪਾਂ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ, ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋ ਇੱਕ ਆਵਾਰ, ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਉਹ ਪਰਮਾਤਮਾ ਸਾਰੇ ਸੰਸਾਰ ਨੂੰ ਪੈਦਾ ਕਰ ਰਿਹਾ, ਕਰ ਕਰ ਵੇਖੇ ਪੈਦਾ ਵੀ ਕਰ ਰਿਹਾ, ਵੇਖੇ ਸੰਭਾਲ ਵੀ ਕਰ ਰਿਹਾ। ਗੁਰੂ ਸਾਹਿਬ ਜੀ ਸਮਝਾ ਰਹੇ ਨੇ, ਘੱਟ ਘੱਟ ਗੁਪਤ ਉਪਾਏ ਵੇਖੈ, ਜਿਹੜਾ ਸੰਸਾਰ ਨੂੰ ਪੈਦਾ ਕਰ ਰਿਹਾ ਸੀ, ਸੰਸਾਰ ਦੀ ਸੰਭਾਲ ਕਰ ਰਿਹਾ ਸੀ, ਹਰੇਕ ਵਿੱਚ ਗੁਪਤ ਹੋ ਕੇ ਬੈਠਾ ਹੈ, ਘੱਟ ਘੱਟ ਹਰੇਕ ਸਰੀਰ ਵਿੱਚ ਮਾਲਕ ਗੁਪਤ ਹੋ ਕੇ ਬੈਠਾ ਹੈ। ਪਰ ਜਦੋਂ ਪ੍ਰਗਟ ਕਿਵੇਂ ਹੁੰਦਾ? ਪ੍ਰਗਟ ਗੁਰਮੁਖ ਸੰਤ ਜਣਾ। ਜਦੋਂ ਅਸੀਂ ਗੁਰੂ ਦੇ ਕੋਲ ਆਉਂਦੇ ਹਾਂ, ਸੰਤ ਜਣਾਂ ਦੀ ਸੰਗਤ ਕਰਦੇ ਹਾਂ, ਸਤਸੰਗਤ ਵਿੱਚ ਆਉਂਦੇ ਹਾਂ, ਫਿਰ ਪਤਾ ਲੱਗਦਾ
ਕਿ ਜਿੱਧਰ ਵੀ ਵੇਖਦੇ ਹਾਂ ਉਹ ਪਰਮਾਤਮਾ ਹੀ ਪਰਮਾਤਮਾ ਹੈ, ਉਸ ਤੋਂ ਬਗੈਰ ਕੋਈ ਹੋਰ ਨਹੀਂ। ਹਰ ਜਗ੍ਹਾ ਤੇ ਮਾਲਕ ਹੀ ਮੌਜੂਦ ਹੈ, ਉਹ ਹਰ ਥਾਂ ਤੇ ਵਿਆਪਕ ਹੈ, ਜਰੇ ਜਰੇ ਵਿੱਚ ਵਿਆਪਕ ਹੈ। ਇਹ ਦ੍ਰਿਸ਼ਟੀ ਬਣ ਜਾਂਦੀ ਹੈ ਈਬੇ ਬੀਠਲ, ਉਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਂ ਥਨੰਤਰ ਨਾਮਾ ਪਰਨਵੈ ਪੂਰ ਰਹਿਓ ਤੂੰ ਸਰਵਮਹੀ। ਹਰ ਥਾਂ ਤੇ ਮਾਲਕ ਹੀ ਮਾਲਕ ਦਿਖਾਈ ਦਿੰਦਾ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਦੋਂ ਸੰਗਤ ਕਰਾਂਗੇ, ਪਹਿਲਾਂ ਤੇ ਕਿਸੇ ਨਾਲ ਈਰਖਾ ਕਰਦੇ ਹੋਵਾਂਗੇ, ਇਹ ਵੈਰੀ ਹੈ, ਇਹ ਬੇਗਾਨਾ ਹੈ, ਸੰਗਤ ਵਿੱਚ ਆ ਕੇ ਪ੍ਰਗਟ ਹੋ ਜਾਂਦਾ ਕਿ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਏ ਪਾਈ, ਨਾ ਕੋ ਬੈਰੀ ਸਗਲ ਸੰਗ ਹਮ ਕੋ ਬਣੀ ਆਈ। ਜਦੋਂ ਸੰਗਤ ਕਰਾਂਗੇ ਫਿਰ ਮਾਲਕ ਕਿਵੇਂ ਦਿਸੇਗਾ? ਮੈਂ ਥੋੜਾ ਜਿਹਾ ਧਿਆਨ ਆਪ ਜੀ ਦਾ ਦਸ਼ਮੇਸ਼ ਪਿਤਾ ਵੱਲ ਦਿਵਾਉਣਾ ਚਾਹੁੰਦਾ। ਅਕਾਲ ਉਸਤ ਦੀ ਬਾਣੀ, ਜਦੋਂ ਵੇਖਦੇ ਨੇ ਪਰਮਾਤਮਾ ਕਿੱਥੇ ਕਿੱਥੇ ਹੈ, ਤੇ ਇਹ ਬਚਨ ਕਰਦਿਆਂ ਕਰਦਿਆਂ ਉਹ ਆਪਣਾ ਆਪ ਭੁਲਾ ਬੈਠਦੇ ਨੇ, ਸਿਮਰਨ ਵਿੱਚ ਹੀ ਜੁੜ ਜਾਂਦੇ ਨੇ। ਕਿੰਨਾ ਪਿਆਰਾ ਬਚਨ ਕਿ ਮਾਲਕ ਕਿੱਥੇ ਕਿੱਥੇ ਹੈ। ਜਲੇ ਹਰੀ ਥਲੇ ਹਰੀ, ਉਰੇ ਹਰੀ ਬਣੇ ਹਰੀ, ਗਿਰੇ ਹਰੀ ਗੁਫੇ ਹਰੀ, ਛਿਤੇ ਹਰੀ ਨਬੇ ਹਰੀ, ਈਹਾ ਹਰੀ ਊਹਾ ਹਰੀ, ਜਿਮੀ ਹਰੀ ਜਮਾ ਹਰੀ, ਅਲੇਖ ਹਰੀ ਅਭੇਖ ਹਰੀ, ਅਦੋਖ ਹਰੀ ਅਦਵੈਖ ਹਰੀ, ਅਕਾਲ ਹਰੀ ਅਪਾਲ ਹਰੀ, ਅਜੰਤਰ ਹਰੀ ਅਮੰਤਰ ਹਰੀ, ਸੁਤੇਜ ਹਰੀ ਅਤੰਤਰ ਹਰੀ। ਬੜੀ ਲੰਬੀ ਵਿਆਖਿਆ ਕਰਨ ਤੋਂ ਬਾਅਦ ਜਲਸ ਤੂੰ ਹੀ, ਥਾਲਸ ਤੂੰ ਹੀ, ਨਦਿਸ ਤੂੰ ਹੀ, ਨਾਦਸ ਤੂੰ ਹੀ, ਬ੍ਰਿਸ਼ਿਸ ਤੂੰ ਹੀ ਦਰਖਤਾਂ ਵਿੱਚ ਵੀ, ਪਤਸ ਤੂੰ ਹੀ ਪੱਤਿਆਂ ਵਿੱਚ ਵੀ, ਜਲਸ ਤੂੰ ਹੀ, ਥਾਲਸ ਤੂੰ ਹੀ ਜਲ ਤੇ ਵੀ ਧਰਤੀ ਤੇ ਵੀ, ਜਲਸ ਤੂੰ ਹੀ, ਥਾਲਸ ਤੂੰ ਹੀ, ਮਤਸ ਤੂੰ ਹੀ, ਮਾਤਸ ਤੂੰ ਹੀ, ਛੇਤਸ ਤੂੰ ਹੀ, ਉਦਰਸ ਤੂੰ ਹੀ ਭਜੋ। ਤੇ ਅੱਗੇ ਜਾ ਕੇ ਫਿਰ ਤੂੰ ਹੀ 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 ਕਰੋ ਕਿਰਪਾ ਜੀ, ਤੂੰ ਹੀ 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 ਤੂੰ ਹੀ। ਅਕਾਲ ਉਸਤਤ ਦੀ ਬਾਣੀ ਵਿੱਚ 16 ਵਾਰ ਲਿਖਿਆ, ਕਿੰਨੀ ਵਾਰੀ ਜੀ? ਵਿਦਵਾਨ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ 16,000 ਵਾਰ ਤੂੰ ਹੀ ਤੂੰ ਹੀ ਤੂੰ ਹੀ ਤੂੰ ਹੀ ਦਾ ਉਚਾਰਨ ਕੀਤਾ। ਇਹ ਬਣ ਜਾਂਦੀ ਹੈ ਜੀ ਦ੍ਰਿਸ਼ਟੀ, ਜਦੋਂ ਸੰਗਤ ਕਰਦੇ ਹਾਂ ਹਰ ਥਾਂ ਤੇ ਪਰਮਾਤਮਾ ਦਿਖਾਈ ਦਿੰਦਾ। ਪਹਿਲਾਂ ਭਾਈ ਘਨੱਈਆ ਜੀ ਦੇ ਬਾਰੇ ਸ਼ਿਕਾਇਤ ਹੋਈ ਕਿ ਸੱਚੇ ਪਾਤਸ਼ਾਹ ਇਹ ਵੈਰੀਆਂ ਨੂੰ, ਦੁਸ਼ਮਣਾਂ ਨੂੰ ਪਾਣੀ ਪਿਆਉਂਦਾ ਹੈ, ਉਹਨੂੰ ਜ਼ਿੰਦਾ ਕਰ ਦਿੰਦਾ, ਅਸੀਂ ਉਹਨਾਂ ਨੂੰ ਮਾਰਦੇ ਹਾਂ, ਇਹ ਪਾਣੀ ਪਿਆ ਕੇ ਜ਼ਿੰਦਾ ਕਰ ਦਿੰਦਾ ਹੈ। ਦ੍ਰਿਸ਼ਟੀ ਕਿਵੇਂ ਬਦਲ ਜਾਂਦੀ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੋਲ ਬੁਲਾਇਆ ਕਿ ਭਾਈ ਸਾਹਿਬ ਤੁਹਾਡੀ ਸ਼ਿਕਾਇਤ ਆਈ ਹੈ। ਭਾਈ ਸਾਹਿਬ ਜੀ ਆਪਣਾ ਸਪਸ਼ਟੀਕਰਨ ਦੇਣ ਲਈ ਹੱਥ ਜੋੜ ਲੈ, ਕਹਿਣ ਲੱਗੇ ਗੁਰੂ ਗੋਬਿੰਦ ਸਿੰਘ ਜੀ ਨੂੰ, ਮੇਰੇ ਪਾਤਸ਼ਾਹ ਸਾਰੇ ਮੈਦਾਨ ਅੰਦਰ ਤੈਥੋਂ ਬਾਅਦ ਕੋਈ ਦੂਜਾ ਨਜ਼ਰ ਆਇਆ ਹੀ ਨਹੀਂ, ਜਿੱਥੇ ਚੋਵਾਂ ਪਾਣੀ ਤੇਰਾ ਮੂੰਹ ਦਿਸੇ ਕਿਸੇ ਗੈਰ ਦੇ ਮੂੰਹ ਵਿੱਚ ਪਾਇਆ ਹੀ ਨਹੀਂ। ਮੈਂ ਤੇ ਜਿੱਥੇ ਵੀ ਪਾਣੀ ਚਾਹੁੰਦਾ ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਆਪ ਜੀ ਦਿਖਾਈ ਦਿੰਦੇ ਹੋ, ਮੈਂ ਕਿਸੇ ਗੈਰ ਦੇ ਮੂੰਹ ਵਿੱਚ ਪਾਣੀ ਨਹੀਂ ਪਾਉਂਦਾ। ਮੇਰੇ ਪਾਤਸ਼ਾਹ ਸਾਰੇ ਮੈਦਾਨ ਅੰਦਰ ਤੈਥੋਂ ਬਾਅਦ ਕੋਈ ਦੂਜਾ ਨਜ਼ਰ ਆਇਆ ਹੀ ਨਹੀਂ, ਜਿੱਥੇ ਚੋਵਾਂ ਪਾਣੀ ਤੇਰਾ ਮੂੰਹ ਦਿਸੇ ਕਿਸੇ ਗੈਰ ਦੇ ਮੂੰਹ ਵਿੱਚ ਪਾਇਆ ਹੀ ਨਹੀਂ। ਤੇਰਾ ਦੱਸਿਆ ਤੈਨੂੰ ਮੈਂ ਕੀ ਦੱਸਾਂ, ਤੈਨੇ ਦੂਈ ਦਾ ਪਾਠ
ਪੜਾਇਆ ਹੀ ਨਹੀਂ, ਇੱਕ ਹੱਥ ਖੰਡਾ ਇੱਕ ਹੱਥ ਅੰਮ੍ਰਿਤ ਕਿਸੇ ਹੋਰ ਨੇ ਇੱਦਾਂ ਪਿਲਾਇਆ ਹੀ ਨਹੀਂ। ਗੁਰੂ ਗੋਬਿੰਦ ਸਿੰਘ ਜੀ ਇਹ ਤੇ ਤੁਸੀਂ ਇੱਕ ਹੱਥ ਵਿੱਚ ਖੰਡਾ ਫੜਾ ਦਿੰਦੇ ਹੋ, ਇੱਕ ਹੱਥ ਵਿੱਚ ਮਸ਼ਕ ਫੜਾ ਦਿੰਦੇ ਹੋ, ਕੋਈ ਹੋਰ ਨਹੀਂ ਇਸ ਤਰ੍ਹਾਂ ਕਰਦਾ। ਸੱਚੇ ਪਾਤਸ਼ਾਹ ਕਹਿੰਦੇ ਭਾਈ ਸਾਹਿਬ ਜੀ ਅੱਜ ਤੋਂ ਬਾਅਦ ਮੱਲਮ ਪੱਟੀ ਵੀ ਕਰ ਦਿਆ ਕਰੋ। ਤੋ ਸਾਧ ਸੰਗਤ, ਅੱਜ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਮਝਾ ਰਹੇ ਨੇ, ਘਟ ਘਟ ਗੁਪਤ ਉਪਾਏ ਵੇਖੈ ਪ੍ਰਗਟ ਗੁਰਮੁਖ ਸੰਤ ਜਣਾ, ਹਰ ਹਰ ਕਰੇ ਸੋ ਹਰ ਰੰਗ ਪੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜਿਹੜੇ ਹਰੀ ਹਰੀ ਕਰਦੇ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਰਾਮ ਰਾਮ ਕਹਿੰਦੇ ਨੇ, ਉਹ ਹਰੀ ਦੇ ਰੰਗ ਵਿੱਚ ਭਿੱਜ ਜਾਂਦੇ ਨੇ। ਉਹ ਕਹਿੰਦੇ ਸੰਸਾਰ ਦੇ ਲੋਕੋ ਕਿਉਂ ਭੁੱਲੇ ਜੇ, ਕਿਉਂ ਭੁਟਕੇ ਜੇ, ਆਓ ਨਾਮ ਜਪ ਕੇ ਦੇਖੋ। ਜੋ ਨਾਮ ਦਾ ਸਵਾਦ ਹੈ, ਸੰਸਾਰ ਦੇ ਕਿਸੇ ਪਦਾਰਥ ਦਾ ਸਵਾਦ ਵੀ ਨਹੀਂ ਹੈ। ਉਹ ਤੇ ਬੁਲੰਦ ਆਵਾਜ਼ ਵਿੱਚ ਕਹਿੰਦੇ ਨੇ ਕਿ ਫਰੀਦਾ ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਦੁੱਧ। ਭਾਵੇਂ ਸਾਰੀਆਂ ਵਸਤੂਆਂ ਮਿੱਠੀਆਂ ਨੇ, ਪਰ ਪਰਮਾਤਮਾ ਜੀਓ ਤੁਹਾਡਾ ਨਾਮ ਇਹਨਾਂ ਨਾਲੋਂ ਵੀ ਮਿੱਠਾ ਹੈ। ਜਿਹੜੇ ਜੀਵ ਬਾਣੀ ਪੜ੍ਹਦੇ ਨੇ ਉਹਨਾਂ ਨੂੰ ਪਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਸਮਝਾਉਂਦੇ, ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ, ਜਿਨ ਪੀਤੀ ਤਿਸ ਮੋਖ ਦੁਆਰ। ਜਿਹੜੀ ਬਾਣੀ ਦਾ ਰਸ ਚੱਖਦੇ ਨੇ ਉਹ ਮੁਕਤੀ ਨੂੰ ਪ੍ਰਾਪਤ ਹੋ ਜਾਂਦੇ ਨੇ। ਹਰ ਹਰ ਕਰਹੇ ਸੋ ਹਰ ਰੰਗ ਪੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਉਹਨਾਂ ਦੇ ਮਨ ਵਿੱਚ ਪਰਮਾਤਮਾ ਦੇ ਨਾਮ ਅੰਮ੍ਰਿਤ ਜਲ ਨੇ ਥਾਂ ਬਣਾ ਲਈ, ਨਾਮ ਅੰਮ੍ਰਿਤ ਜਲ ਉਹਨਾਂ ਦੇ ਅੰਦਰ ਟਿਕ ਗਿਆ। ਉਹਨਾਂ ਨੂੰ ਸਮਝ ਆ ਗਈ ਕਿ ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ, ਜਿਸ ਸਿਮਰਤ ਸੁਖ ਪਾਈਐ ਸਭ ਤਿਖਾ ਬੁਝਾਈ। ਸਾਰੀਆਂ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ ਜਦੋਂ ਨਾਮ ਦੇ ਨਾਲ ਆਪਣੀ ਸੁਰਤ ਜੋੜੀ ਦੀ ਹੈ। ਸ਼ਬਦ ਦੀ ਸਮਾਪਤੀ ਕਰਦਿਆਂ ਚੌਥੇ ਬੰਦ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਸਮਝਾਉਂਦੇ, ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਤਖਤ ਹਿਰਦੇ ਦਾ ਤਖਤ, ਜਿਹੜੇ ਮਨੁੱਖ ਗੁਰੂ ਦੀ ਸਿੱਖਿਆ ਮੁਤਾਬਕ ਮਾਲਕ ਦਾ ਨਾਮ ਜਪਦੇ ਨੇ ਉਹਨਾਂ ਨੂੰ ਬਾਹਰ ਭਟਕਣਾ ਨਹੀਂ ਪੈਂਦਾ। ਉਹ ਹਿਰਦੇ ਦੇ ਤਖਤ ਦੇ ਵਿੱਚ ਬੈਠ ਕੇ ਮਾਲਕ ਦਾ ਸਿਮਰਨ ਕਰਦੇ ਨੇ ਤੇ ਵਾਹਿਗੁਰੂ ਉਹਨਾਂ ਨੂੰ ਫਿਰ ਪ੍ਰਧਾਨ ਬਣਾ ਦਿੰਦਾ, ਮੁਖੀ ਬਣਾ ਦਿੰਦਾ, ਸ੍ਰੇਸ਼ਟ ਬਣਾ ਦਿੰਦਾ। ਗੁਰਮੁਖ ਸੇ ਪ੍ਰਧਾਨ ਕੀਏ, ਜਪਜੀ ਸਾਹਿਬ ਦੀ ਤਰਤੀਬ ਵੀ ਐਵੇਂ ਹੀ ਹੈ ਜੀ। ਪਹਿਲਾਂ ਸੁਣੇ ਦੀਆਂ ਪੌੜੀਆਂ ਆਉਂਦੀਆਂ ਚਾਰ, ਫਿਰ ਮੰਨੇ ਦੀਆਂ ਪੌੜੀਆਂ ਆਉਂਦੀਆਂ ਚਾਰ। ਜਿਹੜੇ ਮਨੁੱਖ ਸਤਿਗੁਰ ਦੀ ਸਿੱਖਿਆ ਨੂੰ ਸੁਣਦੇ ਆ, ਜਿਹੜੇ ਮਨੁੱਖ ਸਤਿਗੁਰ ਦੀ ਸਿੱਖਿਆ ਨੂੰ ਮੰਨ ਲੈਂਦੇ ਆ, ਉਹਨਾਂ ਬਾਰੇ ਫਿਰ ਵਚਨ ਕੀਤਾ ਕਿ ਪੰਚ ਪ੍ਰਵਾਨ ਪੰਚ ਪ੍ਰਧਾਨ ਪੰਚੇ ਪਾਵੈ ਧਰਗੇ ਮਾਨ। ਉਹ ਪ੍ਰਧਾਨ ਨੇ, ਸ੍ਰੇਸ਼ਟ ਨੇ, ਜਿਨ੍ਹਾਂ ਨੇ ਸਤਿਗੁਰ ਦੀ ਸਿੱਖਿਆ ਨੂੰ ਸੁਣਿਆ। ਤੇ ਸੱਚੇ ਪਾਤਸ਼ਾਹ ਅੱਜ ਵੀ ਕਹਿ ਰਹੇ ਨੇ, ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਪ੍ਰਧਾਨ ਕੀਏ। ਉਹ ਮਨੁੱਖ ਵਾਹਿਗੁਰੂ ਜੀ ਨੇ ਸ੍ਰੇਸ਼ਟ ਬਣਾ ਦਿੱਤੇ, ਉੱਤਮ ਬਣਾ ਦਿੱਤੇ। ਕੁਝ ਉਦਾਹਰਣਾਂ, ਭਗਤ ਕਬੀਰ ਜੀ ਜਦੋਂ ਮਾਲਕ ਦਾ ਨਾਮ ਜਪਿਆ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਉੱਗੇ ਹੋ ਗਏ, ਪ੍ਰਧਾਨ ਹੋ ਗਏ। ਕੁਝ ਉਦਾਹਰਣਾਂ ਗੁਰੂ ਅਰਜਨ ਦੇਵ ਜੀ ਨੇ ਦਿੱਤੀਆਂ,
गोबिंद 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 संग नाम दियो मन लीना आड़ दाम को शिपरो होयो लाखीना। दो कौड़िया मुल दा शिंबा जिन्हों लोग थिंबा शिंबा कह के तरसकार दे सन वह लखांपति हो गया। बुनना तनना त्याग के प्रीत चरण कबीरा नीच कुला जो लाहरा पयो गुणी गहीरा। रवदास तवंता ढोर नीत तिन त्यागी माया प्रगट होवा साध संग हर दर्शन पाया। मरे हुए पशुआं नूं ढोना यह काम सी भगत रविदास जी का। जदों साध संगत कीती सिमरन कीता ते किन्ने प्रसिद्ध हो गए। भाई गुरदास जी कहिंदे 11वीं दसवीं वार दे अंदर भगत भगत जग वज्जिया चौं चक्कां विच चमरेठा भगत भगत करके प्रसिद्ध हो गए। ते अज भी गुरु साहब जी कह रहे ने जिन कौ तखत मिलै वडियाई गुरमुख से प्रधान किए पारस भेट भय से पारस नानक हर गुर संग थिए। पारस नू मिलके वह भी पारस हो गए। गुरु नू मिलके जड़े गुरु दे सिख ने वह भी गुरु का रूप ही हो गए। जिन्हों गुरबाणी ने समझाया हर हर जन दोई एक है बिब विचार कछ नाही जल ते उपज तरंग ज्यों जल ही विखे समाहे। ओ वाहिगुरु का रूप ही हो जाते ने पारस भेट पै से पारस नानक हर गुर संग थीए। ओ हरी दे गुरु दे साथी बन गए। सा संगत जी अज का उपदेश सानू ये दृढ़ करवा रहा है कि मता भुल जायो परमात्मा का सिमरन करियो। देखो आ जिहड़े दिहाड़े चल रहे आ गुरु गोबिंद सिंह महाराज ने नहीं भुलाया परमात्मा का नाम। जे सरसा नदी ते पहुँचते आ विछोड़ा पैंदा परिवार का उत्थे भी कहिंदे आसा दी वार दा टाइम हो गया ते वाहिगुरु का नाम जपना आसा दी वार दा कीर्तन करो। जे चमकौर दी गढ़ी विच पहुंचदे आ ते उत्थे भी जाके वाहिगुरु नहीं भुलाउंदे। अल्लाह जारखां योगी कहिंदा कि जब किला में उतरी थी सतगुरु की सवारी वाहिगुरु जी की फतेह दलेरों ने पुकारी। पहला काम सिंघां ने की कीता कि फतेह बुलाई है वाहिगुरु जी का खालसा वाहिगुरु जी की फतेह। ते फतेह एवें नहीं सी बुलाई मैनू खिमा करियो जो अल्लाह जारखां जोगी ने लिखिया। वो कहिंदा जब किला में उतरी थी सतगुरु की सवारी वाहिगुरु जी की फतेह दलेरों ने पुकारी। वो हुम हुमा शेरों का वो आवाज थी भारी थर्रा गया चमकौर। चमकौर दी गढ़ी कंब गई सिंघां ने इन्नी उच्ची आवाज विच फतेह बुलाई। मैं हैरान रहना कई दिनों दे सिंघ भुखे ने। सरसा नदी जदों पार कीती होवेगी कपड़े भी पानी नाल गिले होए होणगे। तन ढकण वास्ते साध संगत जी कपड़े भी गिले ने भुखे भी ने। जंगे मैदान विच लड़के जिहड़ी बहादुरी वह भी विखाई पर फिर भी इन्ना बहादुरी का जज्बा है कि वह चमकौर की गढ़ी कंब गई थर्रा गया चमकौर हुआ जलजला तारी। सिंघां ने इन्नी उच्ची आवाज विच फतेह बुलाई कि चमकौर की गढ़ी कंब गई। हुण इत्थे गुरु गोबिंद सिंह महाराज सिमरन दे विच फिर जुड़े हुए ने। अल्लाह जारखां जोगी लिखदा कि सिंघां नाल किन्ना प्यार करदे। साफे कभी सिंघों के उठाते थे जमी से केस इसके झाड़े तो खाक ली उसकी जबी से। सर ठीक किए सरके हुए बलीशे जी से तरतीब दी हर चीज को ला ला के कहीं से हाशा। किसी मुर्शद में जे इंसार नहीं है जे प्यार किसी पीर में जिनहार नहीं है।
ਮੈਂ ਨਹੀਂ ਵੇਖਿਆ ਕਿਸੇ ਮੁਰਸ਼ਦ ਵਿੱਚ ਇੰਨਾ ਪਿਆਰ ਹੋਵੇ, ਸਿੰਘਾਂ ਨੂੰ ਇੰਨਾ ਪਿਆਰ ਕਰਦੇ ਹੋਣ, ਉਹਨਾਂ ਦੇ ਸਿਰ ਘੋੜਿਆਂ ਦੀਆਂ ਕਾਠੀਆਂ ਤੇ ਟਕਾ ਰਹੇ ਨੇ। ਜੇ ਰਾਤ ਪਈ ਹੈ ਤੇ ਕੀ ਕਰ ਰਹੇ ਨੇ? ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ ਹੈ ਤੂੰ ਹੀ ਤੂੰ, ਤੂੰ ਹੀ ਤੂੰ ਮੂੰਹ ਸੇ ਨਿਕਲਤਾ। ਕੇਵਲ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਚੱਲ ਰਿਹਾ। ਚਮਕੌਰ ਦੀ ਗੜੀ ਬਾਹਰ ਘੇਰਾ 10 ਲੱਖ ਦਾ, ਵਾਹਿਗੁਰੂ ਵਾਹਿਗੁਰੂ ਹੈ ਮੂੰਹ ਸੇ ਨਿਕਲਤਾ। ਜੇ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ ਨਾ ਕਿ ਮਤ ਭੂਲੇ ਰੇ ਮਨ ਚੇਤ ਹਰੀ, ਉਹਨਾਂ ਨੇ ਆਪ ਵੀ ਸਿਮਰਨ ਕੀਤਾ। ਉਹ ਦਿਹਾੜੇ ਆ ਰਹੇ ਆ ਜੀ, ਵੱਡੇ ਸਾਹਿਬਜ਼ਾਦਿਆਂ ਦਾ ਦਿਹਾੜਾ। ਸਿੰਘ ਸਾਹਿਬ ਜੀ ਨੇ ਆਪ ਜੀ ਨੂੰ ਦੱਸਿਆ ਕਿ 23 ਤਰੀਕ ਨੂੰ ਮਨਾਇਆ ਜਾ ਰਿਹਾ, ਛੋਟੇ ਸਾਹਿਬਜ਼ਾਦਿਆਂ ਦਾ ਦਿਹਾੜਾ 28 ਤਰੀਕ ਨੂੰ ਮਨਾਇਆ ਜਾ ਰਿਹਾ। ਬੜੇ ਪਿਆਰ ਨਾਲ ਸਿੰਘ ਸਾਹਿਬ ਗਿਆਨੀ ਬਚਿੱਤਰ ਸਿੰਘ ਜੀ ਨੇ ਆਪ ਜੀ ਨੂੰ ਦੱਸਿਆ, ਇਹੋ ਜਿਹਾ ਮੁਰਸ਼ਦ ਨਹੀਂ ਜੇ ਮਿਲਣਾ ਜਿਹਨੇ ਸਾਰੇ ਪੁੱਤਰ ਵਾਰ ਕੇ ਕਿਹਾ ਹੋਵੇ ਕਿ ਇਹ ਖਾਲਸਾ ਮੇਰਾ ਆਪਣਾ ਪੁੱਤਰ ਹੈ। ਮੈਂ ਇੱਕ ਘਟਨਾ ਕਹਿ ਕੇ ਸਮਾਪਤੀ ਕਰਾਂ, 3 ਕੁ ਮਿੰਟ ਬਾਕੀ ਨੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਫਰਜ਼ੰਦ ਸ਼ਹੀਦ ਹੋ ਜਾਂਦੇ ਨੇ, ਰਾਏ ਕੋਟ ਦੇ ਵਿੱਚ ਰਾਏ ਕੱਲਾ ਕਹਿੰਦਾ ਮੇਰੇ ਲਾਇਕ ਕੀ ਸੇਵਾ, ਮੈਂ ਕੀ ਸੇਵਾ ਕਰ ਸਕਦਾ? ਗੁਰੂ ਸਾਹਿਬ ਕਹਿੰਦੇ ਕੋਈ ਸਿਆਣਾ ਆਦਮੀ ਭੇਜ ਸਰਹੰਦ ਵਿੱਚ, ਉਹ ਪਤਾ ਲੈ ਕੇ ਆਵੇ ਕਿ ਸਾਹਿਬਜ਼ਾਦਿਆਂ ਨਾਲ ਮਾਤਾ ਜੀ ਨਾਲ ਕੀ ਬਤੀਤ ਹੋਈ ਹੈ। ਨੂਰਾ ਜਾਂਦਾ, ਸਾਰੀ ਖਬਰ ਲਿਆ ਕੇ ਕਿਵੇਂ ਸੁਣਾਉਂਦਾ ਹੈ, ਕਹਿੰਦਾ ਸਰਹੰਦ ਚੋਂ ਸੁਨੇਹਾ ਮਿਲਿਆ ਹੈ ਕਿ ਲਾਲ ਟੁਰ ਗਏ। ਗੁਰੂ ਗੋਬਿੰਦ ਸਿੰਘ ਜੀ ਆ ਸੁਨੇਹਾ ਮਿਲਿਆ ਜੇ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ, ਸੂਬੇ ਨੇ ਕੰਧਾਂ ਅੰਦਰ ਨਪੀੜ ਦਿੱਤੇ, ਦੋਵੇਂ ਲਾਲ ਇੱਟਾਂ ਦੇ ਵਿੱਚ ਪੀੜ ਦਿੱਤੇ। ਦੋਨਾਂ ਸਾਹਿਬਜ਼ਾਦਿਆਂ ਨੂੰ ਸੂਬਾ ਵਜ਼ੀਰ ਖਾਂ ਨੇ ਨੀਹਾਂ ਵਿੱਚ ਚਿੰਨ ਕੇ ਸ਼ਹੀਦ ਕੀਤਾ ਹੈ। ਇਹ ਗੱਲ ਸੁਣ ਕੇ ਉਹ ਮੁਸਕਰਾ ਕੇ ਉੱਠਿਆ। ਉਸ ਬਾਦਸ਼ਾਹ ਨੇ ਨੂਰੇ ਦੇ ਕੋਲ ਆ ਕੇ ਪੁੱਛਿਆ, ਤੂੰ ਰੂਬਰੂ ਸੈਂ, ਉੱਥੋਂ ਕੋਈ ਗੱਲ ਨਾ ਲੁਕਾਈ ਤੇ ਸਾਫ ਸਾਫ ਦੱਸੀ, ਕੋਈ ਕਹਿਰ ਨਾ ਕਮਾਈ, ਮੈਨੂੰ ਸਾਰੀ ਗੱਲ ਸਪਸ਼ਟ ਦੱਸ ਨੂਰੇ, ਕੋਈ ਹਿੰਜ ਤੇ ਨਾ ਘੇਰੀ, ਕੋਈ ਆਹ ਤੇ ਨਾ ਕੱਢੀ, ਮੈਨੂੰ ਦੱਸ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਜਾ ਰਿਹਾ ਸੀ, ਸਾਹਿਬਜ਼ਾਦਾ ਜੋਰਾਵਰ ਸਿੰਘ ਅਥਰੂ ਤੇ ਨਹੀਂ ਸੀ ਘੇਰਦਾ, ਬਾਬਾ ਫਤਿਹ ਸਿੰਘ ਹੋਕੇ ਤੇ ਨਹੀਂ ਸੀ ਲੈਂਦਾ, ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਮੇਰੇ ਲਾਲਾਂ ਕਿਧਰੇ ਉੱਚੀ, ਕੋਈ ਸਾਹ ਤੇ ਨਾ ਕੱਢੀ, ਜਦ ਤੇਸੀ ਨਾਲ ਲੱਗੀ ਸੱਟ ਸੀ ਕਰਾਰੀ, ਮੇਰੇ ਜੋਰਾਵਰ ਨੇ ਉੱਚੀ ਕੋਈ ਚੀਖ ਤੇ ਨਾ ਮਾਰੀ। ਜਦੋਂ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਭੰਨੀਆਂ ਜਾ ਰਹੀਆਂ ਸਨ ਕਿ ਮੁਗਲੀਆ ਸਲਤਨਤ ਦੀ ਇੱਟ ਮਹਿੰਗੀ, ਇਹ ਨਹੀਂ ਟੁੱਟਣੀ ਚਾਹੀਦੀ, ਮੈਨੂੰ ਦੱਸ, ਉਦੋਂ ਬਾਬਾ ਜੋਰਾਵਰ ਸਿੰਘ ਚੀਖਾਂ ਤੇ ਨਹੀਂ ਸੀ ਮਾਰਦਾ? ਜਦ ਤੇਸੀ ਨਾਲ ਲੱਗੀ ਸੱਟ ਸੀ ਕਰਾਰੀ, ਮੇਰੇ ਜੋਰਾਵਰ ਨੇ ਉੱਚੀ ਕੋਈ ਚੀਖ ਤੇ ਨਾ ਮਾਰੀ। ਇਹ ਕਹਿਣ ਦਾ ਵੀ ਅੰਦਾਜ਼ ਵੱਖਰਾ ਸੀ, ਜੋ ਉਸਨੇ ਵਜਾਇਆ ਉਹ ਸਾਜ਼ ਵੱਖਰਾ ਸੀ। ਗੁਰੂ ਗੋਬਿੰਦ ਸਿੰਘ ਜੀ ਇਹੋ ਜਿਹੇ ਨੇ, ਉਹਨਾਂ ਨੇ ਚਾਰੇ ਪੁੱਤਰ ਵਾਰ ਕੇ ਸਾਡੇ ਵੱਲ ਇਸ਼ਾਰਾ ਕੀਤਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸਾਧ ਸੰਗਤ ਜੀ ਆਓ ਉਹਨਾਂ ਦੇ ਕਦਮਾਂ ਤੇ ਚੱਲੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਲਕ ਪ੍ਰੀਤਮ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਸਿੰਘ ਸਾਹਿਬ ਗਿਆਨੀ ਬਚਿੱਤਰ ਸਿੰਘ ਜੀ ਦਾ ਧੰਨਵਾਦ। ਭੁੱਲਾਂ ਚੁੱਕਾਂ ਲਈ ਖਿਮਾ। ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।